अज असीं तुहानूं उस परिवार नाल मिलाउण जावांगे जिस परिवार दे विच पंज धीआं उत्ते इक पुत्तर। असीं 10 मैंबर, 5 गुड़ियां, एक बेटा आ 1.5 साल दा, ते एक मेरा सहुरा, ते एक मेरी सस ने, एक मेरा घर वाला आ। नहीं, कोई मदद नहीं मिली जी रस्ते से। जो कारण माड़ा मोटा, मैं छोटा सीगा, जब मेरा डैडी बैठ गया सीगा, भैन का ब्याह करना सीगा, उस बाद स्कूलों मैं हट के अपनी मेहनत करी। कहना चाहते हैं भी जिन्नी को हो सके साड़ी हेल्प हो सके। सानू बहुत औखा होंगे जो कोई रिश्तेदार आ भी जाता वा, तो तुसी वेख रहे हो जी फर्स्ट वे चैनल ते। मैं थोड़ा अपना रिपोर्टर सवरणजीत सिंह। अक्सर गल करिए दुनिया दे विच, ता दुनिया कितना ना कितने परे ते परे पई आ। अज असीं तुहानूं उस परिवार नाल मिलाउण जावांगे जिस परिवार दे विच पंज धीआं उत्ते इक पुत्तर। अगर गल करिए तो दुनिया दे विच अक्सर माँ बाप ऐसे हालातों दे विच गुजरते होंगे ने कि एक धी पुत नूं भी अरदासां कर करके मंगते ने कि जिस घर में औलाद ना हो तो उसनों भी धी नूं भी अरदासां कर कर मंगते ने भी साढ़े घर धी ही क्यों ना हो जाए। पर एक परमात्मा का एक रब का कहर देखते हैं, जो कहर इस तरह का होंदा है कि एक ही परिवार के जिहड़ियां पंज धीआं, अगर साढ़े घर एक धी हुंदी है तो असी उसनों जन्म तो ही उस सोचन बारे लग जाते हैं कि इसनों वड्डी होकर जो इसनों ब्याह करना है तो इसनों दाज भी देना है, जां होर भी इस जिहड़ियां लोड़ां ने पूर्तियां करनियां ने। पर एक परिवार का कितना मुश्किल होंदा है जदों एक परिवार दे विच पंज धीआं होण, जिहदे विच 10 मैंबर टोटल जिहड़े खाण वाले ने और एक कमाउण वाला होवे। किन्ना कु औखा होंदा है इस परिवार नूं अपना घर पालना, किन्ना कु औखा होंदा इस घर नूं अपने परिवार नूं चलाउणा। अज इस परिवार असीं पहुंचे हां जसपाल वांगर पिंड दे लागे, ज़िला लुधियाणा, गिल हलका, जो पिंड बुलारा दे विच, जो कि एक परिवार दे विच पंज धीआं ते इक पुत्तर, जिहदे विच उन्हां दे बजुर्ग माता पिता भी जिहड़े कि बहुत बजुर्ग ने, और उन्हां दे जो करदे ने वह भी जो अपना दिहाड़ी जोता करके, जो किसी दे घर जाके झाड़ू पोचा करके अपनी जिहड़ी दिहाड़ी कमा के घर का खर्चा चलाउंदे आ। सो तुसीं देख सकते हो कि घर रात दे हालात भी देख सकते हो, घर दे हालात इस तरह दे ने जिहड़े कि सिर्फ घर दे विच दो कमरे आ, और अगर गल करिए घर के हालात ऐसे ने बिल्कुल घर कच्चा पिया वा। सो मैं अपन गलबात करेंगे इस परिवार के रिलेटड भी किस तरह का समा जो कि उन्होंने तो बीतता वा। की नाम है जी? हेलो, मेरा नाम सुमनदीप कौर है, पिंड बुलारा, जिला लुधियाना। किन्ने क मैंबर हो जी परिवार के? असी 10 मैंबर, 5 गुड़िया, एक बेटा आ 1.5 साल का, ते एक मेरा सहुरा, ते एक मेरी सस ने, एक मेरा घर वाला है। जिहड़ियां तुसीं गुड्डियां दी गल कीती है, गुड्डियां 5 गुड्डियां तुहाडे घर दे विच किन्ने किन्ने साल दीआं? एक 20 साल दी है, एक 14 साल दी है, एक 12 साल दी है, एक 10 साल दी है, ते एक 8 साल दी है, बेटा 1.5 साल दा है। बच्चा 1.5 साल दा वा, ते की कहना चाहोगे हालात जिहड़े तुहाडे घर दे इस तरह दे ने भी किस तरीके नाल जिहड़ा कि घर दे विच पालण पोषण हुंदा? देखो जी, मैनू ना इत्थे 13 साल हो गए आई नूं, ते जिद्दां दी मैं आई होई आं मैं इस तरह ही देखदी आं। जिहड़े मेरे सहुरे आ उन्हां दी कहिंदे वी नींगा खराब हो गई सीगी, उह कम्म नहीं कोई कर सकदे, उह जिद्दी मंजे ते बैठे आ, ते मेरे घर वाले पढ़दे सी, कहिंदे चौथी च उदों ही पढ़दा पढ़दा हट के वी दिहाड़ी जोता करन लग गए सीगे। जिहड़ी मेरी माता ने गे सस माता, ते उह घर दे कम्म करन जांदे ने झाड़ू पोचा, ਅਤੇ ਕਈ ਵਾਰੀ ਫੀਸ ਨਹੀਂ ਹੁੰਦੀ ਬੱਚਿਆਂ ਨੂੰ, ਅਤੇ ਉਹੀ ਲਿਆ ਕੇ ਦਿੰਦੇ ਨੇ ਕਾਪੀ ਕਿਤਾਬਾਂ ਨੂੰ ਪੈਸੇ ਵੀ। ਬਹੁਤ ਹਾਲਾਤ ਜੀ ਘਰ ਦੇ ਮਾੜੇ ਨੇ ਜੀ। ਕੋਈ ਜਿਸ ਤਰ੍ਹਾਂ ਕਿ ਅਗਰ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਕਿ ਹੁਣ ਕਰੋਨਾ ਮਹਾਂਮਾਰੀ ਵੀ ਨਿਕਲੀ ਹੈ, ਕਰੋਨਾ ਮਹਾਂਮਾਰੀ ਦੇ ਵਿੱਚ ਕਾਫੀ ਸਰਕਾਰ ਵੱਲੋਂ ਮਦਦ ਮਿਲੀ ਹੈ, ਤੁਹਾਨੂੰ ਕੀ ਲੱਗਿਆ ਕਿੰਨੀ ਕੁ ਮਦਦ ਮਿਲੀ ਸਰਕਾਰ? ਸਾਨੂੰ ਤਾਂ ਜੀ ਕੋਈ ਮਦਦ ਨਹੀਂ ਮਿਲੀ ਹੈਗੀ। ਘਰ ਦੇ ਵਿੱਚ ਕੋਈ ਰਾਸ਼ਨ ਪਾਣੀ ਜਾਂ ਕਿਸੇ ਨੇ ਦਿੱਤਾ? ਹਾਂਜੀ, ਰਾਸ਼ਨ ਪਾਣੀ ਤਾਂ ਸਾਨੂੰ ਪਿੰਡ ਵਾਲੇ ਜਿਨ੍ਹਾਂ ਨੇ ਕੰਮ ਕਰਦੇ ਬਸ ਉਹਨਾਂ ਨੇ ਦਿੱਤਾ ਸੀਗਾ ਥੋੜ੍ਹਾ ਥੋੜ੍ਹਾ ਹੀ। ਕੀ ਨਾਮ ਆ ਜੀ ਆਪਣਾ? ਬੂਟਾ ਸਿੰਘ ਜੀ। ਕੀ ਕੰਮ ਕਰਦੇ? ਲੇਬਰ ਦਾ ਕੰਮ ਕਰਦੇ ਜੀ।
ਕਿੰਨੇ ਕੁ ਕਮਾ ਲੈਂਦੇ ਹੋ ਕਿ ਜਿਹੜਾ ਘਰ ਦੇ ਵਿੱਚ ਤੁਸੀਂ ਆਪਣਾ ਜਿਹੜਾ ਰਾਸ਼ਨ ਪਾਣੀ ਲੈ ਕੇ ਕਿੰਨੀ ਕੁ ਦਿਹਾੜੀ ਹੋ ਜਾਂਦੀ? 450 ਰੁਪਇਆ ਦਿਹਾੜੀ। 450 ਰੁਪਏ ਦਿਹਾੜੀ ਹੈ। ਦਿਹਾੜੀ ਡੇਲੀ ਲੱਗਦੀ ਹੈ ਰੂਟੀਨ ਦੇ ਵਿੱਚ? ਕਿਤੇ ਡੇਲੀ ਵੀ ਲੱਗ ਜਾਂਦੀ ਹੈ, ਕਿਤੇ ਲੱਗਦੀ ਵੀ ਨਹੀਂ। ਕਿੰਨੀਆਂ ਬੱਚੀਆਂ ਨੇ ਆਪਣੀ? 5 ਬੱਚੇ ਨੇ, ਇੱਕ ਪਾਪਾ ਵੱਡੇ। ਕਿਸ ਤਰ੍ਹਾਂ ਦਾ ਮਤਲਬ ਘਰ ਦੇ ਵਿੱਚ ਜਿਹੜਾ ਤੁਹਾਡਾ ਸਮਾਂ ਕਿਸ ਤਰ੍ਹਾਂ? ਹਾਲਤ ਖਰਾਬ ਹੀ ਹੈ ਜੀ ਘਰ ਦੀ, ਬਹੁਤ ਔਖਾ ਹੀ ਬੀਤ ਰਿਹਾ। ਕਿੰਨੀ ਕੁ ਮਦਦ ਜਾਂ ਰਿਸ਼ਤੇਦਾਰਾਂ ਵੱਲੋਂ ਜਾਂ ਪਰਿਵਾਰ ਵੱਲੋਂ ਕਿਸੇ ਵੱਲੋਂ ਮਦਦ ਮਿਲਦੀ? ਨਹੀਂ, ਕੋਈ ਮਦਦ ਨਹੀਂ ਮਿਲੀ ਜੀ ਰਿਸ਼ਤੇਦਾਰਾਂ। ਜੋ ਕਾਰਨ ਮਾੜਾ ਮੋਟਾ, ਮੈਂ ਛੋਟਾ ਸੀਗਾ, ਮੇਰਾ ਡੈਡੀ ਬੈਠ ਗਿਆ ਸੀਗਾ, ਭੈਣਾਂ ਦਾ ਵਿਆਹ ਕਰਨਾ ਸੀਗਾ। ਉਦੋਂ ਬਾਅਦ ਸਕੂਲੋਂ ਮੈਂ ਹਟ ਕੇ ਆਪਦੀ ਮਿਹਨਤ ਕਰੀ, 10,000 ਪੈਸੇ ਫਾੜ ਕੇ ਫਿਰ ਭੈਣਾਂ ਦਾ ਵਿਆਹ ਕੀਤਾ। ਅਤੇ ਹੋਰ ਕੋਈ ਮਦਦ ਨਹੀਂ ਆਈ ਆਪਣੇ ਰਿਸ਼ਤੇਦਾਰਾਂ ਤੋਂ। ਕੋਈ ਵੀ ਰਿਸ਼ਤੇਦਾਰ ਆ ਕੇ ਖੜਿਆ ਨਹੀਂ ਹੈਗਾ ਮੁਸ਼ਕਿਲ ਦੇ ਘੜੀ ਦੇ ਵਿੱਚ ਆ ਕੇ ਵੀ ਅੰਕ ਤੁਹਾਡਾ ਸਾਥ ਦਿੱਤਾ ਜਾਵੇ? ਕੋਈ ਨਹੀਂ ਜੀ, ਖੜਾ ਸਾਥ ਕਿਸੇ ਨੇ ਨਹੀਂ ਦਿੱਤਾ ਹੈਗਾ ਰਿਸ਼ਤੇਦਾਰਾਂ ਨੂੰ। ਕੀ ਮੰਗ ਕਰੋਗੇ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਸਰਕਾਰ? ਅਸੀਂ ਸਰ ਇਹੀ ਮੰਗ ਕਰਾਂਗੇ ਵੀ ਸਾਡਾ ਘਰ ਬਣ ਜਾਵੇ, ਸਾਨੂੰ ਜਦੋਂ ਸਾਡਾ ਕੋਈ ਰਿਸ਼ਤੇਦਾਰ ਆਉਂਦਾ ਵਾ ਕਿ ਜਮਾਈ ਭਾਈ ਆਉਂਦਾ ਵਾ, ਅਸੀਂ ਕਿੱਥੇ ਬਿਠਾਈਏ, ਅਸੀਂ ਇਹੀ ਸੋਚਦੇ ਹਾਂ। ਅਤੇ ਘਰ 'ਚ ਵੀ ਨਹੀਂ ਜਗ੍ਹਾ ਹੈਗੀ ਅੰਦਰ ਬਿਠਾਉਣ ਨੂੰ, ਵਿਹੜੇ 'ਚ ਵੀ ਨਹੀਂ, ਵੀ ਕੱਚਾ ਵਾ। ਸਾਡੀਆਂ ਬਾਕੀਆਂ ਜਿਹੜੀਆਂ ਬੇਟੀਆਂ ਨੇਗੀਆਂ ਸਾਨੂੰ ਇਹ ਕਹਿੰਦੀਆਂ ਵੀ ਅਸੀਂ ਗਰੀਬ ਘਰ ਦੀਆਂ ਹੈਗੀਆਂ ਵਾ, ਵੀ ਅਸੀਂ ਆਪਣੇ ਡੈਡੀ ਦਾ ਨਾਂ ਉੱਚਾ ਕਰਕੇ ਜਾਈਏ ਇੱਥੋਂ, ਵੀ ਵਧੀਆ ਘਰ ਜਾਈਏ। ਹਾਂਜੀ, ਕੀ ਨਾਮ ਬੱਚੇ ਆਪਣਾ? ਕੁਲਵੀਰ ਕੌਰ। ਕਿੰਨੀ ਉਮਰ ਆਪਣੀ? 21 ਸਾਲ। ਕੀ ਕਰਦੇ ਸੀ? ਮੈਂ ਕੰਮ ਕਰਦੀ ਹਾਂ ਡਾਕਟਰ ਦੇ, ਹਜੇ ਹੁਣੇ ਹੁਣੇ ਜੁਆਇਨ ਕੀਤਾ ਮੈਂ। ਉੱਥੇ ਵੀ ਸੈਲਰੀ ਥੋੜ੍ਹੀ ਹੋਈ ਦਿੰਦੇ ਨੇ ਮੈਨੂੰ, ਜਾਣੇ ਕਿ ਕਿੰਨਾ ਕਮਾ ਲੈਂਦੇ? 3,000 ਹੀ ਕਮਾ ਲੈਂਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਘਰ ਦੇ ਹਾਲਾਤਾਂ ਨੂੰ ਦੇਖ ਕੇ, ਜਿਹੜੇ ਘਰ ਦੇ ਹਾਲਾਤ ਨੇ, ਤੁਹਾਡੀਆਂ ਭੈਣਾਂ ਵੀ ਛੋਟੀਆਂ ਨੇ 4, ਤੁਹਾਡਾ ਭਰਾ ਵੀ 1 ਹੈ ਨਾ, ਕੀ ਕਹਿਣਾ ਚਾਹੋਗੇ ਘਰ ਦੇ? ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿੰਨੀ ਕੁ ਹੋ ਸਕੇ ਸਾਡੀ ਹੈਲਪ ਹੋ ਸਕੇ, ਸਾਨੂੰ ਬਹੁਤ ਔਖਾ ਹੁੰਦਾ ਜੇ ਕੋਈ ਰਿਸ਼ਤੇਦਾਰ ਆ ਵੀ ਜਾਂਦਾ ਵਾ, ਅਤੇ ਅਸੀਂ ਕਿੱਥੇ ਬਿਠਾਈਏ, ਕਿੱਥੇ ਉਹ ਬਾਹਲਾ ਹੀ ਔਖਾ ਹੋ ਜਾਂਦਾ ਵਾ ਸਾਨੂੰ, ਵੀ ਚਾਹ ਪਾਣੀ ਦੇਣਾ ਸੱਤ ਨੂੰ ਦੇਖ ਕੇ, ਜਦੋਂ ਮੀਂਹ ਕਣੀ ਆਉਂਦੀ ਆ, ਅਸੀਂ ਰਸੋਈ ਮਤਲਬ ਅੰਦਰ ਸਾਰਾ ਕੁਝ ਲਿਜਾਣਾ ਪੈਂਦਾ, ਬਹੁਤ ਮੀਨਸ ਔਖਾ ਹੁੰਦਾ, ਜਾਣੀ ਕਿ ਜਿੰਨੀ ਕੁ ਵੱਧ ਤੋਂ ਵੱਧ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ। ਹਾਂਜੀ, ਜਿਹੜਾ ਤੁਸੀਂ ਕਹਿ ਰਹੇ ਹੋ ਕੰਮ ਕਰਨ, ਕਿੰਨੇ ਚਿਰ ਹੋ ਗਿਆ ਕੰਮ ਕਰਦੇ ਨੇ? ਮੈਨੂੰ ਕੰਮ ਕਰਦੀ ਨੂੰ ਤਾਂ ਹੁਣੇ ਹੁਣੇ ਜੁਆਇਨ ਕੀਤਾ, ਹਜੇ ਮਹੀਨਾ ਹੀ ਹੋਇਆ ਵਾ। ਹਾਂਜੀ, ਕਾਫੀ ਜਦੋਂ ਲੋਕਡਾਊਨ ਹੋਇਆ ਤਾਂ ਲੋਕਡਾਊਨ ਵਿੱਚ ਸਰਕਾਰ ਵੱਲੋਂ ਕੋਈ ਮਦਦ ਮਿਲੀ ਤੁਹਾਨੂੰ? ਇੰਨੀ ਤਾਂ ਮਦਦ ਤਾਂ ਮਿਲੀ ਆ, ਪਰ ਇੰਨੀ ਨਹੀਂ ਮਿਲੀ, ਰਾਸ਼ਨ ਪਾਣੀ ਵੀ ਥੋੜ੍ਹਾ, ਖੰਡ ਚਾਹ ਪੱਤੀ ਆਈ, ਬਸ 2-3 ਸੌਦੇ ਮਿਲੇ ਸੀ, ਹੋਰ ਤਾਂ ਕੋਈ ਹੈਲਪ ਨਹੀਂ ਆਈ। ਬਸ ਪਿੰਡ ਦੇ ਵੱਲੋਂ ਸਰਪੰਚ ਸਾਹਿਬਾਂ ਕੋਈ ਆਇਆ ਮੈਂਬਰ, ਕੋਈ ਪਹੁੰਚਿਆ? ਕੋਈ ਨਹੀਂ ਪਹੁੰਚਿਆ, ਕਿਸੇ ਨੇ ਅਪੀਲ ਕੀਤੀ ਵੀ ਹਾਂ ਤੇ ਸਾਡੇ ਘਰ ਦੇ ਹਾਲਾਤ ਇੰਨੇ ਮਾੜੇ ਨੇ ਤਾਂ ਕਿ ਸਾਡੀ ਕੋਈ ਮਦਦ ਕਰ ਸਕੇ, ਕੋਈ ਸਰਪੰਚ ਵਗੈਰਾ ਨੇ ਕੋਈ ਕੀਤੀ ਹੋਣੀ ਅਪੀਲ ਕਿਸੇ ਚੀਜ਼ ਲੈ ਕੀਤੀ ਤਾਂ ਸੀ, ਪਰ ਕੋਈ ਸਰਪੰਚ ਸਰਪੰਚ ਕੋਈ ਨਹੀਂ ਸੁਣਦਾ ਸਾਡੀ, ਸਾਰਿਆਂ ਵੱਲੋਂ ਅਸੀਂ ਬਹੁਤ ਕਹਿਣਾ ਕੀਤਾ ਵੀ ਹਾਂ ਸਾਡੀ ਕੋਈ ਸੁਣਦਾ ਨਹੀਂ। ਸੋ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਆ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਦੇਖਿਆ ਕਿ 5 ਬੱਚੀਆਂ ਔਰ 1 ਬੱਚਾ ਔਰ ਬਜ਼ੁਰਗ ਮਾਤਾ ਪਿਤਾ ਜਿਹੜੇ ਇਹਨਾਂ ਦੇ, ਜਾਣੀ ਕਿ ਘਰ ਦੇ ਵਿੱਚ 10 ਜੀਅ ਖਾਣ ਵਾਲੇ, 1 ਜੀਅ ਕਮਾਉਣ ਵਾਲਾ, ਔਰ ਘਰ ਦੇ ਹਾਲਾਤ ਵੀ ਇੰਨੇ ਮਾੜੇ ਨੇ ਕਿ ਘਰ ਦੇ ਵਿੱਚ ਜਿਹੜਾ ਕਿ ਰਹਿਣ ਬਸੇਰਾ ਵੀ ਪ੍ਰੋਪਰ ਤੌਰ 'ਤੇ ਨਹੀਂ ਹੈ, ਅਗਰ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਵੀ ਆ ਜਾਵੇ ਤਾਂ ਰਿਸ਼ਤੇਦਾਰ ਰਹਿਣ ਵਾਸਤੇ ਵੀ ਕਮਰਾ ਅਲੱਗ ਤੋਂ ਨਹੀਂ ਹੈ। ਪਰਮਾਤਮਾ ਦੇ ਵੱਲੋਂ ਕੁਛ ਐਸੀਆਂ ਗਤੀਵਿਧੀਆਂ ਜਿਹੜੀਆਂ ਹੁੰਦੀਆਂ ਨੇ ਜਿਹੜਾ ਕਿ ਇੱਕ ਪਰਿਵਾਰ ਸੁੱਖਾਂ ਸੁੱਖ ਦਾ ਵਾ ਕੇ ਬੱਚੇ ਨੂੰ ਜਾਂ ਸਾਡੇ ਘਰ ਔਲਾਦ ਹੋ ਜਾਵੇ, ਜਾਂ ਪੁੱਤ ਨਹੀਂ ਤਾਂ ਧੀ ਹੀ ਹੋ ਜਾਵੇ ਤਾਂ ਕਿ ਜੋ ਸਾਡੇ ਘਰ ਜਿਹੜਾ ਚੱਲਣ ਲੱਗ ਪਾਵੇ। ਪਰ ਲੇਕਿਨ ਕਿਸੇ ਘਰ ਦੇ ਵਿੱਚ ਪਰਿਵਾਰ ਵੱਲੋਂ, ਪਰਿਵਾਰ ਦੇ ਵਿੱਚ 5-5 ਧੀਆਂ, ਜਿਨ੍ਹਾਂ ਵਿੱਚ ਇੱਕ ਅਗਰ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਤਾਂ ਇੱਕ ਪਰਿਵਾਰ ਦੇ ਵਿੱਚ ਇੱਕ ਧੀ ਪਾਲਣੀ ਮੁਸ਼ਕਿਲ ਹੋ ਜਾਂਦੀ, ਇੱਕ ਜਵਾਕ ਪਾਲਣਾ ਮੁਸ਼ਕਿਲ ਹੋ ਜਾਂਦਾ ਹੈ। ਪਰ ਇੱਥੇ ਤਾਂ 5 ਧੀਆਂ ਨੇ ਜਿਹੜੀਆਂ ਬਹੁਤ ਪਾਲਣੀਆਂ ਮੁਸ਼ਕਿਲ ਨੇ, ਔਰ 1 ਬੱਚਾ ਵਾ, ਔਰ ਉੱਪਰੋਂ ਦੀ ਜਿਹੜੇ ਬਜ਼ੁਰਗ ਮਾਤਾ ਪਿਤਾ ਉਹ ਵੀ ਜਿਹੜੇ ਇੰਨੇ ਔਖੇ ਨੇ। ਹਾਲਾਤਾਂ ਨੂੰ ਦੇਖਦੇ ਹੋਏ ਘਰ ਦੇ ਵਿੱਚ ਇਹੀ ਚੀਜ਼ ਹੈ ਕਿ ਸਰਕਾਰ ਵੱਲੋਂ ਵੀ ਮੰਗ ਕਰਦੇ ਹਾਂ ਕਿ ਸਰਕਾਰ ਪਰਿਵਾਰ ਦੇ ਉੱਪਰ ਇਸੀ ਹੈਲਪ ਕੀਤੀ ਜਾਵੇ ਤਾਂ ਕਿ ਜੋ ਪਰਿਵਾਰ ਦੀ ਮਦਦ ਹੋ ਸਕੇ, ਪਰਿਵਾਰ ਦਾ ਜਿਹੜਾ ਖਰਚਾ ਪਾਣੀ ਹੈ ਸਹੀ ਤਰੀਕੇ ਨਾਲ ਚੱਲ ਪਵੇ, ਘਰ ਪਰਿਵਾਰ ਘਰ ਨੂੰ ਵਧੀਆ ਬਣਾਇਆ ਜਾ ਸਕੇ ਤਾਂ ਕਿ ਜੋ ਧੀਆਂ ਅੱਗੇ ਜਾ ਕੇ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਸੁਖੀ ਰਹਿ ਸਕਣ। ਕਹੂੰਗਾ ਮੈਂ ਆਪਣੇ ਇਸ ਚੈਨਲ ਦੀ ਟੀਮ ਵੱਲੋਂ ਵੀ ਕਿ ਸਰਕਾਰ ਨੂੰ ਵੀ ਅਪੀਲ ਕਰੂੰਗਾ, ਸਮਾਜਿਕ ਸੰਸਥਾਵਾਂ ਨੂੰ ਜਿਹੜੀਆਂ ਅਕਸਰ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਮਦਦ ਕਰਦੀਆਂ ਨੇ। ਸੋ ਇਸ ਪਰਿਵਾਰ ਜਿਹੜਾ ਕਿ ਅਸੀਂ ਅੱਜ ਪਿੰਡ ਬੁਲਾਰਾ ਦੇ ਵਿੱਚ ਪਹੁੰਚੇ ਹੋਏ ਹਾਂ, ਜ਼ਿਲ੍ਹਾ ਲੁਧਿਆਣਾ। ਸੋ ਕਾਫੀ ਪਰਿਵਾਰ ਜਿਹੜਾ ਕਿ ਗਰੀਬ ਹੈ, ਪਰਿਵਾਰ ਦੇ ਵਿੱਚ ਨਾ ਤਾਂ ਕੋਈ ਖਾਣਾ ਬਣਾਉਣ ਲਈ ਕੁਛ ਐਸੀਆਂ ਸੰਸਥਾਵਾਂ
ਵਿਵਸਥਾਵਾਂ ਅਤੇ ਨਾ ਹੀ ਕੋਈ ਪਰਿਵਾਰ ਦੇ ਵਿੱਚ ਰਹਿਣ ਵਾਸਤੇ ਸਿਰਫ 2 ਕਮਰੇ ਨੇ, ਪਰਿਵਾਰ ਦਾ ਮੈਂਬਰ 10 ਨੇ। ਅਗਰ ਕੋਈ ਰਿਸ਼ਤੇਦਾਰ ਵੀ ਆ ਜਾਵੇ ਤਾਂ ਪਰਿਵਾਰ ਘਰ ਦੇ ਵਿੱਚ ਨਹੀਂ ਕੋਈ ਰਹਿ ਪਾਏਗਾ। ਸੋ ਪਲੀਜ਼ ਐਸੀ ਅਪੀਲ ਕਰਦਾ ਕਿ ਤੁਸੀਂ ਇਸਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਸੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਸੰਦੀਪ ਦੇ ਨਾਲ।